नाजरीन, आसिफ के वालिद का कहना है कि पुलिस के पास जब गए तो पुलिस ने भी उनके साथ कोऑपरेट नहीं किया और थक हार के जब मीडिया को बुलाया और हमने रिकॉर्डिंग कराई या खबर नशर करने के इरादे से मीडिया के पास पहुंचे तो फिर भी उस जालिम ने ना बख्शा और ये फ्रॉड करने वाली गैंग के सरगना ने आसिफ को नामर्द कर दिया ताकि वो किसी और के साथ शादी के काबिल ही ना रहे। मैं आसिफ का अपना वालिद हूँ। पहले उन्होंने मेरे अपने छोटे बेटे को अपना फंसाया, अपना उस्ताद अपना बन के अपने वीजे के पैसे लिए, पहले अपना 30,000, फिर आस्ते आस्ते जाते रहे, फिर मेरा जनरेटर था 70,000 का, वो भी अपना ले गए, फिर एक अपना वेड़ा था वो भी अपना 70-80,000 का था, वो भी अपना ले गए, और पैसे दो जी अपना आईडी कार्ड बनवाना है इंग्लिश, बच्चा गया ही नहीं, अपना आईडी कार्ड भी बन जले गया जी, वो अपने सलामाबाद भी अपने पहुंच गया, फिर पूछे कुछ भी नहीं, असी क्या पैसे दो जी फौतगी होगी आ रहे हैं, फिर जी वो अपनी छोटी बच्ची का साढ़े को रिश्ता जड़ा लवो, मैं आखा असी इंज नहीं अपना लैना, अपने पहले पैसे दो, फिर वो असी अपना अपना गल ना जड़े मनी, इन्ने दिन उन्होंने उत्ते केस हो गया अपना 420 का, यह अपना 170-171 का, वो इतने अपने पनाह वास्ते आ गए, असी लोग अपना नरम अपने दिल दे हाँ, चलो बे बच्चे का उस्ताद है, असी उन्होंने इतने अपने पनाह दी, उन्होंने इन अपने फेर लिया, फेर के पैसे सारे टेंकी दे है सन, वो पैसे खिंच ले हाज साहब गवाह ने, मैं अपने घरों अपने मझ दे के दे पैसे अपना अदा जड़े किते ने, ये अपना हवेली माल दी भरी सी, ये अपना ये जरिए नाल अपना खा गया, उस तो बाद उन्होंने 420 वाला जरा ये सी हाज साहब ने फैसला किया भाई तेन चेक जड़े अपना लैके देने, वो भी बड़ी मुश्किल ना चेक लैके दिते, उस तो बाद उन्होंने मारिया, उन्होंने रखे जी घर अपने जमाई, फिर अपने इनू मारिया, इन्हें कोई एफ आई आर अपना दरखास्त जो दी वह भी अपना ना हुई, उस तो बाद अपना मैं उन्हें फोन किया जी इन रोक लै। ना तो फिर तू रोवेगा, मैं इन रोकया, मैं ना करो, वो लोग साढ़े को बड़े डरदे जो उन्होंने आई जी ऑफिस तक अपने बंदे है, इधर अपने डी पी ओ ऑफिस भी उन्होंने है, मैं वो लोग साढ़े को डरदे, फिर करते करते दो तीन बारी रोकया ने, फिर सतारा यह मारिया ने, वो सू अपने 112 वाले अपना लै गया, उतो सू इतला आई है, फिर असी अपना गए, वाक्य फराडी है बहुत, वो हर किसी इतने अपने पता है, असी आने साडा लुटिया माल वापस अपना दे देन, साड़ी जान छड़न, सानू उन्हां कोलों जान का भी अपना खतरा है, माल तो साडा गिए गया है, तो सानू उन्हां कोलों साड़ी अपना बच्चे की जान भी अपना खतरा, सानू अपना इंसाफ जड़ा जिते भी असी अपने जाने उन्होंने रिश्तेदार खाने वाले, मैं उत्थे ओदा कार्ड लैके वेरीफिकेशन वास्ते गया, इत्थों मैनू फोन आ गया तू खाने वाल वदा फिरना, असी उत्थे तैनू हकवा देंगे, ये अपने मेरी बीवी तो मैं असी ओदे अपने भरावां वाल गए चक अब 465 च समुद्री रोड से, उत्थे उन्होंने सानू धक्के मार के अड्डे, उन्होंने कहा जेड़ा इन्हों का बंदा आई जी ऑफिस बैठे, उन्हें कहा नहीं अपने जाते तो अपने वन फैब के कल अपने हर परचे मैं आपे पावगा अपने इन्होंने, असी अब डर के उत्तों भी आ गए, वो लोग भी मिले ने, वो भी आए इन्होंने नाल मिले ने, ये अप नासर के भरा जड़े न वो आर एफ ए अपने सफारत है वारस है या बाबा रे अख्तर ए ओ भी अब मिले ने,
पूरा ग्रुप कोई 200-300 आदमियों का ग्रुप है जहाँ ये अपने फंसते हैं वो ही अपने पैसे भरते हैं। अशरफ अपना कुछ काम नहीं अपना करता, ना अपना कमांदा है, ना लैनी ना देनी, तो रोज अब बकरे मुर्गे बाहरों पक के आंदे, हांडी नहीं अपना पकाते, बाहरों आंदे होटलों तो आंदे, कोई काम नहीं अब टक्के का अपना करता। अपना कितू अपना खाने हकूमत नाहिए योजे बंद अपना सुराख जरा लावे भाई कम नहीं हटते, इन्होंने आईडी कार्ड अपने नहीं है ते ओ अशरफ का ते अपना नासर का 1990 अब शादी हो रही है, अपना 91 अपनी पैदायश अंबर की कुड़ी भी अपना इन्होंने नहीं, फिर कुड़ी एक मिनट अलैदा नहीं होते सानू एवे जो इन्होंने अगे भी कोई बंदा मारिया इतने हूँ। यह तो हुकूमत का अपना काम है योजे अपने बंद अपने छाण पीण जरा करे ना ओ, अपना उन्होंने औरतों का अपना कार्ड ने एक अशरफ दे तो वह भी अपना गलत एड्रैस है जितने असी अपना सारा दिन फेर फिर सू किसी नहीं आख्या भी इतने रहा उन्हें अपना असी तो अपना पूजी सारी अपने देह जरा बैठे फारिग हो गए असी साढ़े को माल की हवेली हरी आती सी इन्होंने साढ़ा अपना नौकर आता सी अलहदा माल बच्च हूँ साढ़े को शायद नहीं असी तो किसी पानी तक भी नहीं प्या जड़ा सकते ये हो गया अपना अपने बेटे पर हुए जुल्म की दास्तान सुनाते हुए माँ की ममता तड़प उठी और उसने कहा कि इन तमाम जालिमीन से उनको निजात दिलाई जाए और उन पर तरह तरह के जो मजालिम किए गए हैं उनका हिसाब भी लिया जाए। मैं आसिफ की वालदा हूँ, वो मेरा बेटा है, साढ़े तो यही है पंजी जो बेटे करण वाले साढ़े वाले घर तो कोई चीज नहीं उन्हें रखी, असं तो पानी वास्ते भी तरसते पाए, कोई मेहमान आ बजे कोई ये उन्हें सकून बड़ी ज्यादती की उन्होंने बच्चों नाल भी ज्यादती हो रही है, छोटा भी डर डर ते जाते गड्डी ते क्योंकि किसी टाइम मैं कुना पाए जावे मेरा मियाँ भी डर डर ते जाते घर भी आ गए धमकियां लाने वास्ते, घर कहते हैं भाई केस चुक लवे ना तो असं सारा अंदर करा देना, हाँ मुंडा ज्यादा ही असं गए कोई नहीं गल सुनता, वो कहते तुम जाओ अस आप कर लिया तू सब उन्होंने मिले हुए कोई नहीं सारी दरखास्त कोई नहीं लेंदा, उन्हों का कोई एक अली है कोई अली भाई पता नहीं कितों का इन्हें उनका फोन आ वेंदे इन्हों ते कोई काम नहीं करना सारे विके हुए रिश्वत खोरे, अपील यही करनी है सबको इंसाफ मिले जो कुछ मुंडे कलू खोए ने जो कुछ किए ने वह सानू वापस दे जरा सा घर उजाड़े ने। इन्हू मारिया कुटिया ने रात का अगे साढ़े 9 वह हूँ रात 8:30 ड्यूटी ते गए तो जड़े दिन उतु बिजान दे के आए तो उस दिन ड्यूटी ते गए सानू पता नहीं अग के कौन आन तो सको फोन आए तो साढ़े मुंडे पिछे गए तो अगे 1-1-2-2 वाले लाए तो शेखपुरे गए मेरा मियाँ तो मैं तो मेरा डेर असं पिछू गए तो अगे होश पता ही नहीं व्हील चेयर तो उंजी पी असी। मौजिज सियासी वर्कर का कहना था कि मेरे घर जो पंचायत हुई उसमें उनको गिल्टी पाया और इसके साथ साथ दोनों लोगों में और दोनों घरों में दोनों खानदानों में सुलह करवा दी, लेकिन मुझे ये मालूम तक न था कि ये गैंग इतनी जालिम होगी। मैं वारस अली ज्वेनर तो नोली का वर्कर है, राणा तनवीर साहब का वर्कर हाँ, खास बंदा अल्लाह की मेहरबानी चाहिए, अल्लाह ने इज्जत दी इतने बहुत सारी शुक्र की जात का बंदे आते जाते हैं डेरे के उत्ते बहज का फैसले करीदे ने। मेरे को भाई नज़ीर साहब आए ने कहा जी इतने ना एक अशरफ नाम का बंदा इस बीबी ने उसको पैसे लेने ने, मैं उन्होंने बुलाया उन्होंने बुला बुला के मैं पूछा गलबात की है, अशरफ हरन ने मैनू कहा जी साडा खुदा वास्ते करके 4,60,000 रुपया कहें हाँ दिता है ये सानू अद करा दौ तो असं पैसे ना दे देने।
ਮੈਂ ਵੀ ਕਿਵੇਂ ਦਿਓਗੇ? ਉਹਨੇ ਕਿਹਾ ਸੀ ਇੱਕ ਮਹੀਨੇ ਦਾ ਟਾਈਮ 1,00,000 ਦੇ ਦਿਆਂਗੇ, ਉਸ ਤੋਂ ਬਾਅਦ 6 ਮਹੀਨੇ ਦਾ ਟਾਈਮ ਦੂਜਾ ਪੈਸੇ ਦੇ ਦਿਆਂਗੇ। ਮੈਂ ਇਹਨਾਂ ਨੂੰ ਚੈੱਕ ਲੈਤਾ, ਇਹਨਾਂ ਦਾ ਫੈਸਲਾ ਕੀਤਾ ਕਰਕੇ ਮੈਂ ਚੈੱਕ ਲੈਤਾ। ਚੈੱਕ ਲੈ ਕੇ ਬਾਜੀ ਸ਼ਾਹਦਾ ਨੂੰ ਮੈਂ ਬੜਾ ਮੁਤਮਿਨ ਕੀਤਾ। ਮੈਂ ਕਿਹਾ ਬਾਜੀ ਜਿੱਥੇ ਸਾਰੇ ਰੁੜਦੇ ਨੇ, ਚੱਲ ਤੂੰ ਅੱਧੇ ਲੈ ਲੈ। ਉਹਨੇ ਕਿਹਾ ਠੀਕ ਹੈ ਵੀਰ, ਜਿਵੇਂ ਮੇਰਾ ਫੈਸਲਾ ਕਰ ਦਿਓ, ਮੈਂ ਕਰ ਦਿੰਦੀ। ਇਹਨਾਂ ਦਾ ਮੈਂ ਫੈਸਲਾ ਕਰ ਦਿੱਤਾ। ਉਸ ਤੋਂ ਬਾਅਦ ਇਹਨਾਂ ਪੈਸੇ ਪੂਸੇ ਉਹਨੂੰ ਕੋਈ ਨਹੀਂ ਦਿੱਤੇ। ਫਰਾਡੀਏ ਜਿਹੇ ਬੰਦੇ ਨੇ ਦੋਵੇਂ ਜੀਓ, ਦੋਵੇਂ ਜੀ ਅਸ਼ਰਫ ਤੋਂ ਦੀ ਬੇਗਮ, ਦੋਵੇਂ ਹੀ ਫਰਾਡੀਏ ਨੇ। ਨਜ਼ੀਰ ਸਾਡਾ ਭਾਈ ਹੈ, ਇਹਦੇ ਨਾਲ ਵੀ ਉਹਨਾਂ ਬਹੁਤ ਜਾਸਤੀਆਂ ਕੀਤੀਆਂ ਨੇ, ਬਹੁਤ ਹੀ ਢੇਰ ਸਾਰੀਆਂ। ਬਾਕੀ ਥੋੜ੍ਹੀ ਜਿਹੀ ਵਿੱਚ ਇਹ ਵੀ ਐਵੇਂ ਆ, ਸਾਡੇ ਬੱਚੇ ਦੀ ਗਲਤੀ, ਇਹਦੀ ਵਜ੍ਹਾ ਤੋਂ ਉਹਨਾਂ ਅਸੀਂ ਮਾਰ ਖਾਧੀ ਹੈ। ਇਹ ਸਾਡੇ ਬੱਚੇ ਦੀ ਥੋੜ੍ਹੀ ਜਿਹੀ ਗਲਤੀ ਨਾ ਹੁੰਦੀ ਨਾ ਤਾਂ ਅਸੀਂ ਇਨਸ਼ਾਅੱਲਾ ਕੋਈ ਐਸੀ ਗੱਲ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ ਸੀ ਆਉਣੀ। ਇਹਨੇ ਇਹਦੇ ਕੋਲ ਪਹਿਲੇ ਪੈਸੇ ਖਾਂਦੇ ਰਹਿਣੇ, ਉਸ ਤੋਂ ਬਾਅਦ ਫਿਰ ਇਹਨੇ ਟੈਂਕੀ 'ਤੇ ਹੀ ਉਹਨੂੰ ਮੁਲਾਜ਼ਮ ਰੱਖਿਆ ਸੀ। ਇਹ ਸਾਰੇ ਬਿੱਲ ਇਕੱਠੇ ਕਰਦਾ ਸੀ, ਇਕੱਠੇ ਕਰਕੇ ਅਤੇ ਬਿੱਲ ਵੀ ਉਹਨਾਂ ਨੂੰ ਖਵਾਉਂਦਾ ਖਾਂਦਾ ਰਿਹਾ, ਪੈਸੇ ਸਾਰੇ ਨੇ ਖਵਾਤੇ। ਬਾਜ ਨਜ਼ੀਰ ਸਾਹਿਬ ਦਾ ਫਿਰ ਮੈਂ ਫੈਸਲਾ ਕੀਤਾ, ਮੱਝ ਦੇਣੀ ਪਈ, ਮੱਝ ਵੇਚ ਕੇ ਉਹਨਾਂ ਨੂੰ ਰੁਪਈਏ ਦੇਣੇ ਪਏ, ਬਿੱਲ ਤਾਰਨੇ ਪਏ। ਇਸ ਤਰ੍ਹਾਂ ਕਰਕੇ ਉਹ ਦੋਵੇਂ ਜੀ ਜਿਹੜੇ ਨੇ ਨਾ, ਉਹ ਪਹਿਲੇ ਮੈਨੂੰ ਵੀ ਉਹਨੇ 4 ਦਿਨ ਬੜਾ ਚੱਕਰ ਚੁੱਕਦਾ, ਸਾਨੂੰ ਪੈਸੇ ਦੇ, 2,00,000 ਦੇ, 5,00,000 ਦੇ, 1,00,000 ਦੇ, ਇੰਝ ਕਰ। ਮੈਂ ਉਹਨਾਂ ਦੇ ਨੇੜੇ ਨਹੀਂ ਲੱਗਿਆ ਹੈਗਾ, ਮੈਂ ਤੁਸੀਂ ਫਰਾਡੀਏ ਬੰਦੇ ਹੋ, ਤੁਹਾਡਾ ਅਤਵਾਰ ਹੀ ਕੋਈ ਨਹੀਂ ਹੈਗਾ। ਉਹ ਫਿਰ ਇੱਥੋਂ ਸਾਡੇ ਕੋਲ ਤਾਂ ਚਲੇ ਗਏ ਨੇ, ਮੇਰੇ ਤੋਂ ਉਸ ਤੋਂ ਬਾਅਦ ਪਿੱਛੇ ਉਹਨਾਂ ਦਾ ਕੋਈ ਮੁਲਾਕਾਤ ਨਹੀਂ ਹੈਗੀ ਬਿਲਕੁਲ। ਮੁਕੱਦਮਾ ਔਰਤ ਤੋਂ ਜਿਹੜੀ ਗਰੀਬਣੀ ਹੈਗੀ, ਉਹ ਭਲਾ ਮਾਨਸ ਹੈਗੀ, ਉਹ 2-3 ਉਹਦਾ ਕੇਸ ਅੱਗੇ ਜੱਜ 'ਤੇ ਚੱਲਦਾ ਪਿਆ, ਫਿਰੋਜ਼ ਵਾਲੇ ਦਾ ਕੇਸ। ਇਹੀ ਕੇਸ ਉਹਦਾ ਚੈੱਕਾਂ ਦਾ ਅਤੇ ਉਹਦਾ ਪੈਸੇ ਲੈਣ ਦੇਣ ਦਾ ਕੇਸ ਫਿਰੋਜ਼ ਵਾਲੇ ਚੱਲਦਾ ਪਿਆ, ਜਿਹਦੀ ਵਜ੍ਹਾ ਤੋਂ ਉਹਨੇ ਥਾਣੇ ਰੁਜੂ ਨਹੀਂ ਕੀਤਾ। ਉਹਦਾ ਕੇਸ ਜੱਜ 'ਤੇ ਚੱਲਦਾ, ਤਰੀਕ ਉੱਤੇ ਪੈ ਰਹੀ ਹੈ। ਉੱਥੇ ਉਹ ਆਉਂਦੇ ਜਾਂਦੇ ਨੇ, ਕਦੀ ਵਕੀਲ ਉਹਨਾਂ ਦਾ, ਕਦੀ ਪੁੱਛਦਾ, ਕਦੀ ਉਹ ਆਪ ਆ ਜਾਂਦੇ ਨੇ। ਸਾਹਿਬ ਜੀ, ਇਹ ਆਸਫ ਨਾਮ ਦਾ ਬੱਚਾ ਔਰ ਸ਼ਾਇਦਾ ਬੀਬੀ ਮੇਰੇ ਕੋਲ ਗਈ ਹੈ। ਇਹਨਾਂ ਆਖਿਆ ਕਿ ਬਾਜੀ ਇਸ ਤਰ੍ਹਾਂ ਸਾਡੇ ਨਾਲ ਜ਼ਿਆਦਤੀ ਹੋਈ ਹੈ ਬੜੀ। ਮੈਂ ਬਾਹਰ ਜਾਣ ਵਾਸਤੇ 5,00,000 ਰੁਪਈਆ ਦਿੱਤਾ, 5,00,000 ਰੁਪਈਆ ਦਿੱਤਾ ਪਾਰਟੀ ਨੂੰ ਕਿ ਮੈਨੂੰ ਬਾਹਰ ਭੇਜ ਦਿਓ ਸਾਊਦੀ ਅਰਬ। ਠੀਕ ਹੈ, ਇਹਨਾਂ ਦੀ ਮੁੱਦਤ ਜਦੋਂ ਗੁਜ਼ਰ ਗਈ ਹੈ, ਮੇਰਾ ਮਤਲਬ ਪੈਸੇ ਦਿੱਤੇ ਨੇ ਕਿ ਫਲਾਂ ਫਲਾਂ ਵਕਤ ਅਸੀਂ ਤੁਹਾਨੂੰ ਬਾਹਰ ਭੇਜ ਦਿਆਂਗੇ, ਅਤੇ ਮੈਂ ਬਾਜੀ ਉਸ ਵਕਤ ਇਹਨਾਂ ਨੂੰ ਪੁੱਛਿਆ, ਹਾਂਜੀ ਹੁਣ ਮੈਨੂੰ ਤੁਸੀਂ ਬਾਹਰ ਨਹੀਂ ਭੇਜਦੇ। ਠੀਕ ਹੈ ਜੀ, ਇਹ ਲੱਗੇ ਨੇ ਸਾਨੂੰ ਬਾਹਰ ਘੱਲਣ, ਅਤੇ ਅਸੀਂ ਲੱਗੇ ਹਾਂ ਜਾਣ ਜਨਾਬ, ਮਗਰ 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 ਇਹਨਾਂ ਟਰੱਕ ਦੀ ਬੱਤੀ ਮਗਰ ਸਾਨੂੰ ਲਾਈ ਰੱਖਿਆ। ਹਤਾ ਕਿ ਇੱਥੋਂ ਤੀਕਰ ਜਨਾਬੇ ਵਾਲਾ ਟਾਈਮ ਆਇਆ ਕਿ ਮੈਨੂੰ ਇਹਨਾਂ ਆਖਿਆ ਘਰ ਆ, ਤੇਰਾ ਉਹ ਕਾਰਡ ਬਣਵਾਉਣਾ ਜਿਹੜਾ ਇੰਗਲਿਸ਼ ਕਾਰਡ। ਮੈਂ ਘਰ ਗਿਆ, 30,000 ਰੁਪਈਆ ਹੋਰ ਦੇ ਜਨਾਬੇ ਵਾਲਾ। ਇਹਨਾਂ ਮੈਨੂੰ ਰਾਤ ਨੂੰ ਪਤਾ ਨਹੀਂ ਕੀ ਚੀਜ਼ ਪਾ ਕੇ ਦਿੱਤੀ ਹੈ ਮੇਰੇ ਮੂੰਹ 'ਤੇ, ਸਰਾਣਾ ਰੱਖ ਕੇ ਅਤੇ ਮੈਨੂੰ ਮਾਰ ਛੱਡਣ ਲੱਗੇ ਨੇ। ਠੀਕ ਹੈ, ਜਿਸ ਵਕਤ ਇਸ ਕੰਮ ਤੋਂ ਮੈਨੂੰ ਅੱਲਾ ਸੋਹਣੇ ਬਚਾਇਆ, ਮੇਰੀ ਵਧੀ ਸੀ। ਬਾਅਦ ਵਿੱਚ ਮੈਂ ਬਾਜੀ ਇਹਨਾਂ ਦਾ ਮੇਰਾ ਮਤਲਬ ਫਿਰ ਲੱਗਾ ਜਾਂ ਕਰਨ, ਇਹਨਾਂ ਫਿਰ ਮੈਨੂੰ ਆਪਣੀ ਬੱਚੀ ਦਾ ਚਾਂਸਾ ਦਿੱਤਾ ਕਿ ਤੂੰ ਸਾਡੀ ਬੱਚੀ ਨਾਲ ਸ਼ਾਦੀ ਕਰ ਲੈ। ਠੀਕ ਹੈ, ਲਿਹਾਜ਼ਾ ਮੈਂ ਬੱਚੀ ਨਾਲ ਸ਼ਾਦੀ ਜਿਸ ਵੇਲੇ ਇਹਨਾਂ ਦੀ ਨਾਲ ਕੀਤੀ ਹੈ, ਫਿਰ ਇਹਨਾਂ ਮੈਨੂੰ ਆਖਿਆ ਜੀ ਵਕਤੀ ਤੌਰ ਐਂਡ ਟਾਈਮ ਨਿਕਾਹ ਹੋ ਗਿਆ, ਅਤੇ ਇਹਨਾਂ ਆਖਿਆ ਜੀ ਰੁਖਸਤੀ ਤਾਂ ਹੋਣੀ ਹੈ, 5 ਤੋਲੇ ਜ਼ੇਵਰ ਪਾਓ। ਠੀਕ ਹੈ, ਹੁਣ ਮੈਂ ਇੱਕ ਤਰਫਾ ਨਹੀਂ ਲਿਆ ਸਕਦਾ, ਇਹਨਾਂ ਆਖਿਆ ਜੀ ਟੁਰਨਾ ਤਾਂ ਇੱਥੋਂ 5 ਤੋਲੇ ਜ਼ੇਵਰ ਲਿਆ ਕੇ। ਮੈਂ ਫਿਰ ਆਪਣੀ ਦੂਸਰੀ ਬੀਵੀ ਦਾ ਸਾਰਾ ਜ਼ੇਵਰ 5 ਤੋਲੇ ਪੂਰੇ ਜਾ ਕੇ ਪਾਇਆ, ਫਿਰ ਇਹਨਾਂ ਜਨਾਬੇ ਵਾਲਾ ਮੇਰੇ ਨਾਲ ਬੱਚੀ ਟੋਰੀ। ਫਿਰ ਇਹਨਾਂ ਮੈਨੂੰ ਕੀ ਆਖਿਆ ਜੀ ਹੁਣ ਇਹ ਵੇਖ ਕੇ ਤੇਰਿਆਂ ਜੀਆਂ ਨੂੰ ਵੀ ਨਾਲ ਭੇਜਣਾ, 5,00,000 ਰੁਪਈਆ ਹੋਰ ਅਦਾ ਕਰੋ। ਠੀਕ ਹੈ ਜੀ, ਇਹ ਬੱਚੀ ਦਾ ਵੀ ਮੇਰਾ ਮਤਲਬ ਵੀਜ਼ੇ ਦੇ ਪੈਸੇ, ਫਿਰ 5,00,000 ਰੁਪਈਆ ਦਿੱਤਾ। ਠੀਕ ਹੈ, ਹਾਂਜੀ ਠੀਕ ਹੈ ਜੀ। ਫਿਰ ਇਹ ਜੀ ਫਿਰ ਹੁਣ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। 2 ਵਾਰੀ ਮੈਨੂੰ ਮੇਰਾ ਮਤਲਬ ਅੱਲਾ ਪਾਕ ਨੇ ਰਸਲਾਈਏ, ਅਤੇ ਇਹਨਾਂ ਬਾਜੀ ਮੇਰਾ ਬੱਚਾ ਜ਼ਾਇਆ ਕਰਾ ਛੱਡਿਆ, ਮੇਰਾ ਨਾ ਧੀ ਨਾ ਪੁੱਤਰ। ਠੀਕ, ਫਿਰ ਇਹ ਜੀ ਫਿਰ ਮੈਂ ਮੇਰਾ ਮਤਲਬ ਇਸ ਗੱਲ ਦੀ ਮੇਰੇ ਵਾਲਦਾ ਔਰ ਮੇਰੀ ਚਾਚੀ ਇਹ ਸ਼ਾਇਦਾ ਬੀਬੀ ਉਸ ਨਰਸ ਦੇ ਕੋਲ ਗਈਆਂ ਨੇ, ਇਹਨਾਂ ਨੂੰ ਮੇਰਾ ਮਤਲਬ ਸ਼ੱਕ ਪਿਆ, ਨਰਸ ਦੇ ਕੋਲ ਗਈਆਂ ਨੇ। ਉਸ ਆਖਿਆ ਜੀ ਮੈਂ ਇਹ ਕੰਮ ਕੀਤਾ ਵਰਨਾ ਮੈਂ ਨਹੀਂ ਦੱਸਣਾ, ਮੈਂ ਤਾਂ ਮਰ ਜਾਵਾਂਗੀ। ਇਹਨਾਂ ਆਖਿਆ ਤੇਰਾ ਸਾਡਾ ਕਰਾਨ ਦਾਮਣ, ਅਸੀਂ ਤੈਨੂੰ ਨਹੀਂ ਵਿੱਚ ਲੈਂਦੇ, ਤੂੰ ਦੱਸ। ਉਹਨੇ ਆਖਿਆ ਜੀ ਮੈਂ 5,000 ਰੁਪਈਆ ਲਿਆ, ਅਤੇ ਮੈਂ ਇਹ ਕੇਸ ਘਰੋਂ ਹੀ ਚਾਲੂ ਕਰਕੇ ਲਿਆਈਆਂ ਸਨ। ਠੀਕ ਹੈ ਜੀ, ਅਤੇ ਲਿਹਾਜ਼ਾ ਮੈਂ ਇਹ ਮੇਰਾ ਮਤਲਬ ਸਫਾਈ ਕੀਤੀ ਹੈ ਬੱਚੀ ਦੀ। ਠੀਕ ਹੈ ਜੀ, ਮੈਂ ਬੱਚਾ ਜ਼ਾਇਆ ਕੀਤਾ। ਜਿਸ ਵਕਤ ਸਾਹਿਬ ਇਸ ਬੱਚੇ ਨੇ ਮੈਨੂੰ ਇਹ ਗੱਲਾਂ ਸਾਰੀਆਂ ਬਿਆਨ ਦਿੱਤਾ, ਫਿਰ ਉਸ ਬੀਬੀ ਦਾ ਸੁਣਿਆ, ਉਸ ਆਖਿਆ ਜੀ ਮੇਰੀਆਂ 2 ਬੱਚੀਆਂ ਨੇ ਜਿਨ੍ਹਾਂ ਦਾ ਵਕਤ ਜ਼ਾਇਆ ਹੁੰਦਾ ਪਿਆ, ਮੈਂ ਇੱਕ ਗਰੀਬ ਔਰਤ ਹਾਂ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ ਮੈਂ ਆਪਣਾ ਮੇਰਾ ਮਤਲਬ ਟਾਈਮ ਪਾਸ ਕੀਤਾ, ਅਤੇ ਮੈਂ ਆਪਣੀ ਕੁੱਲੀ ਵੇਚ ਕੇ ਇਹਨਾਂ ਨੂੰ 4,30,000 ਰੁਪਈਆ ਇੱਕ ਵਾਰੀ ਦਿੱਤਾ, ਔਰ ਫਿਰ ਇਹਨਾਂ ਮੇਰੇ ਕੋਲੋਂ 30-40,000 ਰੁਪਈਆ ਲਿਆ ਕਰਾਨ ਅੱਗੇ ਰੱਖ ਕੇ। ਠੀਕ ਹੈ, ਅਤੇ ਹੁਣ ਮੇਰਾ ਮਤਲਬ ਪਸਤੌਲ ਰੱਖ ਕੇ ਕੰਨ ਪੱਟੀ 'ਤੇ ਇਹ ਗੱਲ ਆਉਂਦੇ ਨੇ ਕਿ ਉੱਥੋਂ ਕੇਸ ਚੁੱਕਣੇ ਕਿ ਨਹੀਂ ਚੁੱਕਣਾ। 2 ਵਾਰੀ ਇਹਨਾਂ ਮੈਨੂੰ ਮਾਰਿਆ। ਮੈਂ ਸਾਹਿਬ ਜੀ ਇਹਨਾਂ ਦੋਵਾਂ ਪਾਰਟੀਆਂ ਦੀ ਗੱਲ ਸੁਣ ਕੇ ਇਹਨਾਂ ਦੀ ਐਸ ਕਰਨੋਂ ਸੁਣੀ, ਐਸ ਕਰਨੇ ਕੱਢ ਛੱਡੀ। ਮੈਂ ਕਿਹਾ ਮੈਂ ਐਡੇ ਵੱਡੇ ਪੰਪ ਐਵੇਂ ਲੋਕ ਮਾਰਦੇ ਨੂੰ ਹੋ ਰਿਹਾ ਸਰ, ਮੈਂ ਇਹਨਾਂ ਦੀ ਤਫਸ਼ੀਸ਼ ਕੀਤੀ ਹੈ। ਫਿਰ ਤਫਸ਼ੀਸ਼ ਤੋਂ ਮੁਰਾਦ ਇਹ ਵੇ ਕਿ ਐ ਮੌਲਵੀ ਸਾਹਿਬ ਜਿਹੜੇ ਮੇਰਾ ਮਤਲਬ ਆਏ ਨੇ ਹੁਣ ਪੰਚਾਇਤ ਦੇ, ਜਿਹਨਾਂ ਗੱਲ ਪਹਿਲਾਂ ਕੀਤੀ ਹੈ। ਠੀਕ ਹੈ ਜੀ, ਇਹਨਾਂ ਦੇ ਡੇਰੇ 'ਚ ਆਈ ਹਾਂ ਮੈਂ,
ਕੋਟ ਅਬਦੁਲ ਮਾਲਕ ਇਹਨਾਂ ਦੇ ਡੇਰੇ ਚ ਆ ਕੇ ਮੈਨੂੰ ਪਤਾ ਲੱਗਿਆ ਕਿ ਵਾਕਈ ਵਾਈ ਬੀਬੀ ਇਹਨਾਂ ਦੇ ਨਾਲ ਜ਼ਿਆਦਤੀ ਹੋਈ ਏ, ਲਿਹਾਜ਼ਾ ਉਸ ਬੀਬੀ ਮੇਰਾ ਮਤਲਬ ਇੱਕ ਪਾਰਟੀ ਨੀ ਲੁੱਟੀ, ਇਹ ਪਾਰਟੀ ਬੜੀਆਂ ਲੁੱਟਦੀ, ਇਹ ਬੀਬੀ ਇਸ ਤਰ੍ਹਾਂ ਮੇਰਾ ਮਤਲਬ ਜ਼ਿਆਦਤੀ ਕਰਦੀ ਏ ਲੋਕਾਂ ਦੇ ਨਾਲ, ਝਾਂਸਾ ਦਿੰਦੀ ਏ ਬਾਹਰ ਦਾ ਤੇ ਫਿਰ ਬਾਅਦ ਚ ਨਿਕਾਹ, ਤੇ ਲਿਹਾਜ਼ਾ ਇਹਨਾਂ ਹੀ ਮੈਨੂੰ ਇਹ ਗੱਲ ਦੱਸੀ ਕਿ ਇਹਨੇ ਅੱਗੇ ਵੀ ਇੱਕ ਆਪਣਾ ਜਵਾਈ ਮਾਰਿਆ ਹੈ, ਠੀਕ ਹੈ ਜੀ, ਤੇ ਔਰ ਇਹ ਬੀਬੀ ਜਿਹੜੀ ਅੰਬਰ ਏ ਜਾਂ ਅਸ਼ਰਫ ਜੋ ਵੀ ਏ ਇਹਨਾਂ ਦਾ ਆਪਸ ਵਿੱਚ ਵੀ ਨਿਕਾਹ ਜਿਹੜਾ ਏ ਦੋ ਨੰਬਰ ਏ, ਲਿਹਾਜ਼ਾ ਬੱਚੀਆਂ ਜਿਹੜੀਆਂ ਇਹਨਾਂ ਦੇ ਕੋਲ ਦੋਵੇਂ ਨੇ ਇਹ ਛੋਟੀਆਂ ਹੁੰਦੀਆਂ ਹੀ ਗਵਾਹ ਕੀਤੀਆਂ ਨੇ ਇਹਨਾਂ ਦੀਆਂ, ਆਪਣੀਆਂ ਪਦੈਸ਼ੀ ਬੱਚੀਆਂ ਨਹੀਂ, ਆਪਣੇ ਪੇਟ ਚੋਂ ਨਹੀਂ ਇਹ ਬੱਚੀਆਂ, ਠੀਕ ਏ, ਇਹ ਬੱਚੀਆਂ ਨੂੰ ਕਿਸੇ ਵਸਾਹ ਨਹੀਂ ਖਾਂਦੇ, ਕਿਸੇ ਦੇ ਕੋਲ ਨਹੀਂ ਇੱਕ ਮਿੰਟ ਖਲੋਣ ਦਿੰਦੇ, ਨਿਕਾਹ ਕਰਦੇ ਹੈਨ, ਬੱਚੀਆਂ ਆਪਣੀਆਂ ਦਾ ਨਿਕਾਹ ਕਰਦੇ ਨੇ ਮਹੀਨੇ ਦੋ ਵਾਸਤੇ, ਲਿਹਾਜ਼ਾ ਫਿਰ ਉਧਰੋ ਉਧਰੀ ਕੰਮ ਕਰਕੇ ਆਪਣਾ ਮੇਰਾ ਮਤਲਬ ਵਕਤ ਜਿਹੜਾ ਨਾ ਉਹ ਆਪਣਾ ਪੈਸਾ ਪਟੋਰ ਕੇ ਤੇ ਆਪਣਾ ਮਤਲਬ ਹੱਲ ਕਰਕੇ ਤੇ ਬਾਅਦ ਜਨਾਬੇ ਵਾਲਾ ਉਹਨਾਂ ਨੂੰ ਜਾਂ ਤੇ ਮਾਰਨ ਦੀ ਦਿੰਦੇ ਨੇ ਧਮਕੀ ਤੇ ਜਾਂ ਜਨਾਬ ਉਹਨਾਂ ਕੋਲੋਂ ਮੇਰਾ ਮਤਲਬ ਤਲਾਕ ਲੈਣ ਦੀ ਦਾਅਵਾ ਕਰ ਦਿੰਦੇ ਨੇ। ਤੇ ਲਿਹਾਜ਼ਾ ਇਸ ਵਾਸਤੇ ਇਹ ਕੰਮ ਮੇਰਾ ਮਤਲਬ ਇਹਦੀ ਸਾਰੀ ਗੱਲਬਾਤ ਸੁਣ ਕੇ ਤੇ ਅਸੀਂ ਜਨਾਬ ਉੱਥੇ ਆਪਣਾ ਬਿਆਨ ਰਿਕਾਰਡ ਕਰਾਇਆ, ਜਿਸ ਦਿਨ ਬਿਆਨ ਰਿਕਾਰਡ ਕਰਾ ਕੇ ਨਿਕਲੇ ਹਾਂ ਤੇ ਇਹ ਬੱਚਾ ਇੱਧਰ ਆ ਗਿਆ, ਮੈਂ ਜਨਾਬ ਆਪਣੇ ਘਰ ਟੁਰ ਗਈ ਹਾਂ, ਬਾਅਦ ਹੀ ਮੈਨੂੰ ਫੋਨ ਟੁਰ ਗਿਆ, ਬਾਜੀ ਆਸ ਤੁਸੀਂ ਕੌਣ ਬੋਲਦੇ ਹੋ ਪੈ, ਮੈਂ ਕਿਹਾ ਜੀ ਤੁਸੀਂ ਕੌਣ ਹੋ, ਆਸਫ ਦੇ ਨੰਬਰ ਤੋਂ ਹੀ, ਇਹ ਜੀ ਤੁਸੀਂ ਦੱਸੋ ਕੌਣ ਬੋਲਦੇ, ਮੈਂ ਭਾਈ ਮੈਂ ਫਲਾਂ ਫਲਾਂ ਬੋਲਣੀ ਹੈ ਵੀ ਗੱਲ ਕਰ ਹੌਸਲੇ ਨਾ ਕੀ ਏ, ਇਹ ਭਾਈ ਆਸਫ ਨੂੰ ਮਾਰ ਕੇ ਸੁੱਟ ਗਏ ਨੇ, ਹਾਏ ਮੈਂ ਮਰ ਜਾਂ ਮੇਰ ਗਿਆ ਕਿਸਮ ਦੇ ਨਹੀਂ, ਆਸਫ ਨੂੰ ਕੌਣ ਮਾਰ ਗਿਆ, ਉਹਨਾਂ ਆਖਿਆ ਜੀ ਆਸਫ ਨੂੰ ਮਾਰ ਕੇ ਸੁੱਟ ਗਏ ਨਾ ਸ਼ੇਖਪੁਰੇ ਰੋਡ ਦੇ ਉੱਤੇ ਕਿਲਾ ਜਿਹੜਾ ਇੱਥੇ ਇਹਦੇ ਕੋਲ, ਮੈਂ ਸਾਹਿਬ ਜੀ ਇਸ ਤਰ੍ਹਾਂ ਕੀਤਾ ਮੈਂ ਕਿਹਾ ਮਣਾ ਮੈਂ ਤੇ ਮੂੰਹ ਖਲਾ ਕਰਕੇ ਉੱਧਰ ਟੁਰ ਜਾਵਾਂ ਤੇ ਐਵੇਂ ਕੋਈ ਡਰਾਮੇਬਾਜ਼ੀ ਨਾ ਹੋਵੇ, ਠੀਕ ਹੈ ਜੀ, ਲਿਹਾਜ਼ਾ ਮੈਂ ਫੌਰਨ ਥਾਣੇ ਆਈ ਹਾਂ, ਨਾਲ ਚਾਰ ਪੰਜ ਜੀ ਲੈਣ ਮੈਂ ਥਾਣੇ ਆਈ ਹਾਂ, ਮੈਂ ਸੱਚ ਨੂੰ ਆ ਕੇ ਗੱਲ ਆਖੀ, ਮੈਂ ਕਿਹਾ ਸਾਹਿਬ ਜੀ ਸਲਾਮ ਵਾਲੇਕਮ, ਵਾਲੇਕਮ ਸਲਾਮ, ਮੈਂ ਕਿਹਾ ਸਾਹਿਬ ਜੀ ਤੁਹਾਨੂੰ ਤਿੰਨ ਚਾਰ ਦਫ਼ਾ ਐਪਲੀਕੇਸ਼ਨ ਦਿੱਤੀ ਏ ਇਸ ਬੱਚੇ ਨੇ ਕਿ ਮੇਰੇ ਨਾਲ ਇਹ ਜ਼ਿਆਦਤੀ ਹੋਈ ਏ ਤੇ ਲਿਹਾਜ਼ਾ ਇਸ ਕੰਮ ਦੀ ਤੁਸੀਂ ਕੇਅਰ ਕਰੋ, ਠੀਕ ਹੈ ਜੀ, ਤੇ ਹੁਣ ਜਨਾਬੇ ਵਾਲਾ ਆਸਫ ਨੂੰ ਮਾਰ ਕੇ ਸੁੱਟ ਗਿਆ ਜੇ, ਅੱਗੋਂ ਜਿਹੜੇ ਐਸ ਐਚ ਓ ਸਾਹਿਬ ਨੇ ਇਸ ਵਕਤ ਮੌਜੂਦ ਆ ਉਹਨਾਂ ਇਹ ਗੱਲ ਆਖੀ ਹੈ ਬੀਬੀ ਜਾ ਖੁਦਾ ਦਾ ਨਾਂ ਹੀ ਕਿੱਥੇ ਮਾਰ ਕੇ ਸੁੱਟ ਗਏ ਨੇ, ਐਵੇਂ ਮਾੜਾ ਦੁਬੜਾ ਉਹਨਾਂ ਮਾਰਿਆ, ਫੈਰ ਫੁਰ ਕੋਨੇ ਨੇ ਮਾਰਿਆ, ਅੱਛਾ ਜੀ ਮਾੜਾ ਦੁਬੜਾ ਮਾਰਿਆ ਨੇ, ਹਾਂਜੀ ਬਿਲਕੁਲ ਜੀ ਮਾੜਾ ਦੁਬੜਾ ਹੀ ਮਾਰਿਆ ਨੇ, ਮੈਂ ਕਿਹਾ ਸਾਹਿਬ ਜੀ ਤੁਸੀਂ ਪਤਾ ਤਾਂ ਲਵੋ, ਉਹ ਬੀਬੀ ਚੱਲਾਂ ਤੂੰ ਕਿ ਮੇਰੀ ਜਾਨ ਖਾ ਲਈ, ਫਿਰ ਸਾਹਿਬ ਜੀ ਬਾਹਰ ਨਿਕਲੇ ਨੇ, ਗੱਡੀ ਬਾਹਰ ਖਲੋਤੀ, ਗੌਰਮਿੰਟੀ ਮੁਲਾਜ਼ਮ ਵਿੱਚ ਬੈਠੇ ਨੇ, ਐਸ ਐਚ ਓ ਵੀ ਬੈਠਾ, ਮੌਕੇ 'ਤੇ ਅਸੀਂ ਗਏ, ਉਨੀ ਦੇਰ ਨੂੰ 1122 ਵਾਲੇ ਲੈ ਗਏ ਨੇ ਇਸ ਬੱਚੇ ਨੂੰ, ਫਿਰ ਦੁਬਾਰਾ ਫੋਨ ਆਉਂਦਾ ਮੇਰੇ 'ਤੇ, ਉਹ ਭਾਈ ਬੀਬੀ ਕੌਣ ਬੋਲਣੀ ਹੈ, ਕਿੱਥੇ ਮੈਂ ਤੂੰ ਤੁਹਾਡਾ ਬੰਦਾ ਇਸ ਤਰ੍ਹਾਂ ਮਾਰ ਕੇ ਸੁੱਟ ਗਿਆ ਨੇ।